तू प्रभदाता दान मत पूरा, हम थारे पेखारी जियो। मैं क्या मांगो किछ थिर न रहाई, हर दीजे नाम प्यारी जियो। सतनाम श्री वाहिगुरु साहिब जी, सवैया संत करै न वैर कहूँ, सब कै हित मैं वरतै अतही। वाहिगुरु जी का खालसा, वाहिगुरु जी की फतेह। परम सन्मान योग गुरु सवारी गुरु खालसा सात संगत जियो। आप समूह रब दे प्यारे गुणी जन विद्वान पुरश अते विद्यार्थी सारे इस मीडिया राही सारतावली ग्रंथी विचार श्रवण करते हो। जितनी संखेप विचार परमात्मा आप करा रहे हैं, क्योंकि खालसा जीओ एक विद्वाना का कथन है कि ज्ञान का अंत कदी नहीं पैंदा, ज्ञान तो अगह तो अगह चलता ही रहता है। जितनी पातशाह जी ने बुद्धि देन उतना महाराज ज्ञान अपना करवा लेंदे हैं। आओ सारतावली का 11वां अध्याय इहदा दूजा अज चरण आरंभ हो रहा है, भाव चौथे सवैये तो यह विचार आरंभ हो रही है। आओ सारे गुरु के प्यारे श्रवण करिए जी। सवैया संत करै नह वैर कहूँ, संत किसी नाल वैर नहीं करते। संत का सुभाव भी ऐसा है कि शांत हिरदे वाला, जिदा हिरदा शांत है, जिदे हिरदे विच सहज रस है, वो किसे नाल वैर नहीं करता। बाबा वैर ना करिए काहू, घट घट अंतर ब्रह्म समाहू। क्योंकि संत महात्मा जान लेंदे भी घट घट विच परमात्मा है, तो किसे नाल की वैर करना है, वो किसे नाल वैर भी नहीं करते। वैर उत्थे हुंदा है खालसा जी जिथे कोई अपने तो बली होवे, ताकतवर होवे, कोई बड़ा पुरुष होवे, उत्थे वैर होंदा है। पर ऐसे संत किसे नाल वैर नहीं करदे। सब कै हित मैं वरतै अतही, ओ सबना दे हित विच वरते हैं, पाप सबना दे भले विच। यही तो है जन्म मरण दुहूं मैं नाही, जन परोपकारी आए, वो तो परोपकारी पुरुष सबना दे भले लिए वरतदे हन। तां को जब दाहत को, जदो ऐसे संतां दे महापुरशां दे शरीर नूं कोई साड़दा भी है, कोई दुख भी देंदा है, कोई तकलीफ भी देंदा है, वह तदप दे सुखा मित, फिर भी वो सबना नूं सुख ही देंदे हन। सुख अमित, अमित सुख देंदे, बड़े सुख देंदे हन सारे। तदप कहिंदे फिर भी, वह तद्दब देत सुख अमित ही अर्थ बनेगा, अर्थ लिख कर रहे हैं। ओ ऐसे सबना नु अमित सुख दी दात देंदे हन। जैसे कुठार कटै तर चंदन, जिवें कोई कुहाड़ा चंदन दा दरखत वढ़दा है ना, चंदन दा बूटा दरखत वढ़ना, जड़ा कवाड़ा उनु बढ़ रहे, लोहे का कवाड़ा है। गंध तसै मुख देवत, देखो चंदन दी खासियत है, चंदन दरवेश है, इस तरह संत दरवेश हैं। वो चंदन का दरखत वड्ढन वाले नूं भी वो अपनी सुगंधी देंदा है, भाव उहदे मूँह दे वल वई अपनी सुगंधी कह लो अपना रस उहनूं प्रदान करता है। यही है संतां महापुरशां का जीवन, वो सभना विच सर्ब आत्म, सभना विच आत्म परमात्मा नूं वेखदे हन, सबना भी जोत नूं वेखदे हन। पद कंज नमो नित ही, ऐसे संतां महापुरशां दे चरण कमला उत्ते असी रोज ही मत्था टेकदे हाँ, प्रणाम प्रणाम करदे हाँ उहनां नूं। दोहरा नर नरना भरण सब रूप तन, रूपा भरण गुणा हे। मनुख दा गहना की है, सोहना शरीर होवे, स्वरूप तन, नर आभरण, आभरण हुंदा गहना, मनुखता दा गहना की है, सोहना शरीर, सब कहते सोहना शरीर होवे, ये शरीर दा गहना है, आप सोहना स्वपन, ये शरीर रूपी गहना है। रूपारण
रूप आवरण, रूप का गहना की है गुणा है, गुण हो जे रूप ही, रूप ही वधिया होवे, गुण ना होवे कोई फायदा नहीं। उस तो हुण अगे जा रहे कि सोहना रूप है, रूप का गहना की है भाई जे बंदे विच चंगे गुण होण, गुण नहीं उहदा भी कोई ना फायदा नहीं। गुणा का गहना अपने आप नूं जानना है, भाव की है कि बंदे आ जिहड़ा रब का नाम है ਉਹਨੂੰ ਹਿਰਦੇ ਵਿੱਚ ਜਾਣਨਾ ਉੱਗੇ ਦੱਸਣਗੇ। ਗੁਣ ਕੋ ਭੁੱਖਣ ਗਿਆਨ ਨਿਜ ਗਿਆਨਾ ਭਰਨ ਖਿਮਾਏ। ਤੇ ਗੁਣਾਂ ਦਾ ਜਿਹੜਾ ਗਹਿਣਾ ਹੈ ਆਪਣੇ ਸਰੂਪ ਨੂੰ ਜਾਣਨਾ, ਗਿਆਨ ਨਿਜ ਆਪਣੇ ਸਰੂਪ ਦਾ ਗਿਆਨ। ਗੁਣ ਤਾਂ ਹੋਣੇ ਬਾਹਰਲੇ ਗੁਣ ਵੀ, ਇਹ ਗੁਣ ਆ ਜਾਏ, ਪਰ ਅਸਲ ਗੁਣ ਕੀ ਹੈ ਆਪਣੇ ਸਰੂਪ ਦਾ ਗਿਆਨ ਪ੍ਰਾਪਤ ਕਰਨਾ। ਗਿਆਨਾ ਅਭਰਨ, ਗਿਆਨ ਅਭਰਨ, ਗਿਆਨ ਦਾ ਗਹਿਣਾ ਕੀ ਖਿਮਾ। ਸਾਰੇ ਗਿਆਨਾਂ ਕਹਿ ਲਓ ਗਿਆਨਾਂ ਵਿੱਚੋਂ ਖਿਮਾ ਕਰਨਾ, ਖਿਮਾ ਰੂਪੀ ਗੁਣ ਇਹ ਸਭ ਤੋਂ ਵੱਡਾ ਹੈ ਅਤੇ ਇਹ ਰੱਖਣੀ ਚਾਹੀਦੀ ਆਪਣੇ ਹਿਰਦੇ ਵਿੱਚ। ਦਰਪਣ ਮਾਰਜਣ ਮਾਨ ਜਿਉਂ ਨਿਰਮਲ ਹੋਵਤ ਸੋਏ। ਜਿਵੇਂ ਕੋਈ ਸ਼ੀਸ਼ਾ ਦਰਪਣ, ਕੋਈ ਗਲਾਸ, ਕੋਈ ਵੀ ਕੱਚ ਦਾ ਗਲਾਸ ਹੈ ਜਾਂ ਭਾਂਡਾ ਹੈ ਜਾਂ ਸ਼ੀਸ਼ਾ ਹੈ, ਉਹਨੂੰ ਤੁਸੀਂ ਸਵਾਹ ਨਾ ਮਾਂਜੋਗੇ ਤਾਂ ਸ਼ੁੱਧ ਹੋ ਜਾਏਗਾ ਨਾ। ਨਿਰਮਲ ਹੋਵਤ ਸੋਏ, ਉਹ ਨਿਰਮਲ ਹੋ ਜਾਂਦਾ ਹੈ। ਤਥਾ ਗਿਆਨ ਅਭਿਆਸ ਕਰ ਬਿਮਲ ਮਨਿਖਾ। ਇਸੇ ਤਰ੍ਹਾਂ ਬੰਦੇ ਆ ਗਿਆਨ ਦੇ ਅਭਿਆਸ ਕਰਕੇ ਤੇਰੀ ਬੁੱਧੀ, ਮਨਿਖਾ ਕਹਿੰਦੇ ਬੁੱਧੀ, ਬੁੱਧੀ ਸ਼ੁੱਧ ਹੋ ਜਾਵੇਗੀ। ਹੋਏ ਹੋ ਜਾਂਦੀ ਹੈ ਭਾਈ, ਇਹ ਬੁੱਧੀ ਤਾਂ ਹੀ ਸ਼ੁੱਧ ਹੁੰਦੀ ਹੈ ਜਦੋਂ ਬੰਦਾ ਗਿਆਨ ਦਾ ਅਭਿਆਸ ਕਰਦਾ, ਭਾਵ ਰੋਜ਼ ਗਿਆਨ ਕਮਾਉਂਦਾ ਹੈ, ਉਹਨੂੰ ਹਿਰਦੇ 'ਚ ਧਾਰਨ ਕਰਦਾ ਹੈ। ਦੋਹਰਾ ਜਿਉਂ ਜਲ ਪੀਤਰ ਪਦਮ ਥਿਤ ਜਲ ਸਪਰਸ਼ਨ ਤਾਹੇ। ਜਿਵੇਂ ਜਲ ਦੇ ਵਿੱਚ ਕਮਲ ਦਾ ਫੁੱਲ ਰਹਿੰਦਾ ਹੈ ਪਰ ਉਹਨੂੰ ਜਲ ਸਪਰਸ਼ ਨਹੀਂ ਕਰਦਾ, ਭਾਵੇਂ ਕਿੰਨਾ ਮਰਜ਼ੀ ਪਾਣੀ ਆ ਜਾਵੇ ਪਰ ਉਹਦੀ ਜਿਹੜੀ ਡੰਡੀ ਪਾਣੀ ਤੁੱਤੀ ਰਹਿੰਦੀ ਹੈ। ਇਸੇ ਤਰ੍ਹਾਂ ਦੱਸਦੇ ਹਨ ਬਾਣੀ 'ਚ ਬਚਨ ਹੈ ਕਿ ਪਾਣੀ ਵਿੱਚ ਕਮਲ ਦਾ ਫੁੱਲ ਨਿਰਲੇਪ ਰਹਿੰਦਾ ਹੈ, ਜੈਸੇ ਜਲ ਮਹਿ ਕਮਲ ਨਿਰਾਲਮ, ਉਹ ਨਿਰਾਲਮ ਹੀ ਰਹਿੰਦਾ ਹੈ। ਗਿਆਨੀ ਸ਼ਬਦਾਦਿਕ ਵਿਖੈ। ਇਸੇ ਤਰ੍ਹਾਂ ਗਿਆਨੀ ਪੁਰਸ਼, ਗਿਆਨਵਾਨ ਆਤਮ ਗਿਆਨੀ ਪੁਰਸ਼ ਸ਼ਬਦ ਆਦਿਕ ਵਿੱਚ, ਸ਼ਬਦ ਆਦਿਕ ਕੀ ਹੈ, ਕਾਮ ਕ੍ਰੋਧ ਆਦਿਕ, ਇਹ ਜਿਹੜੇ ਸਮਾਜ ਦੇ ਧੰਦਿਆਂ ਵਿੱਚ ਓਗਤ ਪਰ ਨਾ ਲਿਪਾਹੀ, ਉਹ ਸਾਰੇ ਕੰਮ ਕਰਦੇ ਹਨ, ਖਾਂਦੇ ਪੀਂਦੇ ਹਨ, ਭਾਵ ਰੋਜ਼ੀ ਰੋਟੀ ਕੰਮ ਕਮਾਈ ਕਰਦੇ ਹਨ, ਸੌਂਦੇ ਵੀ ਹਨ, ਬੱਚੇ ਆਦਿਕ ਪਾਲਦੇ ਹਨ, ਪਰ ਲਿਪਾਏ ਮਾਨ ਨਹੀਂ ਹੁੰਦੇ, ਵਿੱਚ ਗਲਤਾਨ ਨਹੀਂ ਹੁੰਦੇ। ਉਹਨਾਂ ਦੀ ਸੁਰਤੀ ਐਸੇ ਹੈ ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੇ ਸਾਣੇ, ਇਸ ਤਰ੍ਹਾਂ ਨਿਰਲੇਪ ਰਹਿੰਦੇ ਹਨ। ਦੋਹਰਾ ਕਾਰਸਨ ਛੇਦਨ ਦਹਿਨ ਮੈਂ ਕੰਚਨ ਦੁਖੈ ਨਾ ਐਸ। ਜਿਵੇਂ ਕੋਈ ਸੋਨਾ, ਕੰਚਨ ਸੋਨਾ, ਉਹਨੂੰ ਕਰਸ ਕਸੋ, ਛੇਦੋ, ਦਾਹਨ ਸਾੜੋ, ਅੱਗ ਵੀ ਸਾੜੋ, ਉਹਨੂੰ ਦੁੱਖ ਨਹੀਂ ਹੁੰਦਾ। ਗੁੰਜਣ ਸਮ ਤੋਲਣ ਹੋ ਤੈ ਹਾਟਕ ਦੁੱਖ ਹੈ ਜੈ। ਸੋਨਾ ਕਿਤਨਾ ਅਮੋਲਕ ਕੀਮਤੀ ਹੈ ਪਰ ਉਹਨੂੰ ਜੇ ਰੱਤੀਆਂ ਦੇ ਭਾਅ ਤੋਲੋਗੇ ਨਾ, ਰੱਤੀਆਂ ਦੇ ਬਾਬਰ ਤੋਲਦੇ ਉਹਨੂੰ, ਇੱਕ ਦੋ ਚਾਰ ਪੰਜ ਗ੍ਰਾਮ ਦਸ ਗ੍ਰਾਮ, ਉਹ ਤਾਂ ਦੁੱਖ ਹੁੰਦਾ ਹੈ, ਕਹਿੰਦਾ ਮੇਰਾ ਇੰਨਾ ਮੁੱਲ ਅਤੇ ਮੇਰਾ ਮੁੱਲ ਮੇਰੇ ਬਾਬਰ ਕਿੰਨੇ ਪਾ ਰਹੇ ਨੇ, ਰੱਤੀਆਂ ਦੇ ਭਾਅ ਤੋਲਦੇ ਵੀ ਉਹਦੇ ਬਰਾਬਰ ਵੱਟਾ ਫਿਰ ਨਾ, ਉਹਦੀ ਬਰਾਬਰਤਾ ਕਿੰਨਾ ਦੇ ਰਹੇ। ਇੱਕ ਤਾਂ ਹੈ ਤੀਹ, ਸਮਝ ਲਓ ਅੱਜ ਸਮਾਂ ਹੈ 25,000-30,000 ਤੋਲਾ, ਅਤੇ ਤੋਲੇ ਪਾਸੇ ਵੱਟਾ ਇੱਕ ਰੱਖ ਰਹੇ ਤੋਲੇ ਦਾ, ਕਹਿੰਦਾ ਤਾਂ ਦੁੱਖ ਹੁੰਦਾ ਹੈ। ਇਸੇ ਤਰ੍ਹਾਂ ਭਾਈ ਇਹ ਜਿਹੜਾ ਸੋਨਾ ਹੈ ਉਹਨੂੰ ਤਾਂ ਦੁੱਖ ਹੁੰਦਾ ਹੈ। ਦੋਹਰਾ ਤਨ ਦਾਹਨ ਛੇਦਨ ਵਿਪਤ ਨਾ ਸੋ ਦੁੱਖ ਹੈ ਸੰਤ। ਅਤੇ ਉਹੀ ਮਿਸਾਲ ਹੁਣ ਅੱਗੇ ਦੇ ਰਹੇ ਹਨ, ਸੰਤ ਮਹਾਤਮਾ ਦਾ ਸਰੀਰ ਕੋਈ ਸਾੜੇ, ਕੋਈ ਤੰਗ ਦੇਵੇ, ਕੋਈ ਉਹਨਾਂ ਨੂੰ ਬਿਪਤਾ ਦੇਵੇ, ਉਹ ਦੁੱਖਦੇ ਨਹੀਂ, ਉਹਨਾਂ ਨੂੰ ਦੁੱਖ ਨਹੀਂ ਹੁੰਦਾ। ਵਿਖੈ ਸੰਗ ਤੇ ਜਿਉਂ ਦੁੱਖ ਹੈ ਵਿਖੈ ਅਸੰਤ ਕਰੰਤ। ਅਤੇ ਖਾਲਸਾ ਜੀਓ ਸੰਤ ਮਹਾਤਮਾ ਵਿਸ਼ੇ ਵਿਕਾਰਾਂ ਦੇ ਸੰਗ ਤੋਂ ਉਹ ਦੁਖੀ ਹੁੰਦੇ ਹਨ। ਵਿਸ਼ੇ ਵਿਕਾਰ ਹੀ ਬੰਦੇ ਨੂੰ ਸੰਤ ਤੋਂ ਅਸੰਤ ਬਣਾ ਦਿੰਦੇ ਹਨ, ਗੁਰਮੁਖ ਤੋਂ ਮਨਮੁਖ ਵੱਲ ਲੈ ਜਾਂਦੇ ਹਨ। ਇਸ ਕਰਕੇ ਹਮੇਸ਼ਾ ਬੰਦਿਆ ਵਿਸ਼ੇ ਵਿਕਾਰਾਂ ਤੋਂ ਬਚਦਾ ਰਹੀ ਅਤੇ ਰੱਬ ਦਾ ਸਿਮਰਨ ਕਰੀ, ਸਾਧ ਸੰਗਤ ਕਰੀ, ਸਾਧ ਸੰਗਤ ਵਿੱਚ ਹਮੇਸ਼ਾ ਹੀ ਸੁਖ ਸ਼ਾਂਤੀ ਚੜ੍ਹਦੀ ਕਲਾ ਬਣੀ ਰਹਿੰਦੀ ਹੈ। ਇਹੀ ਮਹਾਰਾਜ ਸਾਡੇ ਸਭ 'ਤੇ ਕਿਰਪਾ ਕਰਨ ਕਿ ਸਭਨਾਂ ਨੂੰ ਮਹਾਰਾਜ ਨਿਰਲੇਪਤਾ ਦੀ ਅਵਸਥਾ ਜਿਤਨਾ ਗਿਆਨ ਪਾਤਸ਼ਾਹ ਦੇਈ ਜਾਣ, ਇਤਨਾ ਸਤਿਗੁਰੂ ਮਹਾਰਾਜ ਦਾ ਸ਼ੁਕਰ ਹੈ ਪਾਤਸ਼ਾਹ। ਇਹੀ ਕਿਰਪਾ ਕਰਨ ਜੀ, ਇਤਨੀਆਂ ਹੀ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰ ਲਈਆਂ। ਅੱਖਰਵਾਦ ਘਾਟ ਭੁੱਲ ਚੁੱਕ ਦੇਖੀ ਮਾਂ ਫਤਿਹ ਗਜਾਓ, ਵਾਹਿਗੁਰੂ ਜੀ ਕਾ ਖਾਲਸਾ,
वाहेगुरु जी की फतेह।